ਹੈਲੋ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੋ ਮਲਟੀ ਚੈਨਲ ਦੇ ਵਿੱਚ ਮੇਰੀਆਂ ਭੈਣਾਂ ਤੇ ਮੇਰੇ ਵੀਰਾਂ ਦਾ ਸਵਾਗਤ ਆ। ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਆ ਕਾੜਾ, ਕਿਉਂਕਿ ਮੈਨੂੰ ਜਿਹੜਾ ਕਾਫੀ ਦਿਨਾਂ ਤੋਂ ਬੁਖਾਰ ਦੀ ਪ੍ਰੋਬਲਮ ਵੀ ਸੀਗੀ ਤੇ ਮੈਨੂੰ ਖੰਘ ਵੀ ਸੀਗੀ ਤੇ ਗਲੇ ਦੇ ਵਿੱਚ ਵੀ ਜਿਹੜਾ ਕਿ ਮੈਨੂੰ ਪ੍ਰੋਬਲਮ ਸੀਗੀ, ਤੇ ਉਹਦੇ ਲਈ ਜਿਹੜਾ ਮੈਂ ਘਰ ਦੇ ਵਿੱਚ ਇਹ ਕਾੜਾ ਹੈ ਜਿਹੜਾ ਬਣਾ ਕੇ ਪੀਤਾ। ਤੇ ਇੱਧਰ ਆਪਾਂ ਜਿਹੜਾ ਇੱਕ ਪਾਊਡਰ ਬਣਾਇਆ ਸੀਗਾ, ਪਹਿਲਾਂ ਹੀ ਬਣਾ ਕੇ ਰੱਖਿਆ ਹੋਇਆ ਸੀ, ਤੇ ਸਿਹਤ ਦੇ ਵਿੱਚ ਆ ਜਿਹੜਾ ਕਿ ਇਸ ਨੂੰ ਮਿਕਸ ਕਰਕੇ ਜਿਹੜਾ ਕਿ ਇਹਨੂੰ ਮੈਂ ਕਾਫੀ ਦਿਨ ਜਿਹੜਾ ਲੈਂਦੀ ਰਹੀ, ਤੇ ਅੱਜ ਜਿਹੜਾ ਬਿਲਕੁਲ ਮੈਂ ਠੀਕ ਆ। ਤੇ ਮੈਂ ਸੋਚਿਆ ਤੁਹਾਡੇ ਨਾਲ ਜਿਹੜਾ ਕਿ ਇਹ ਵੀਡੀਓ ਬਣਾ ਕੇ ਸ਼ੇਅਰ ਕਰਦੇ ਆਂ ਵੀ ਚਲੋ ਕਿਸੇ ਦਾ ਭਲਾ ਹੋ ਜਾਂਦਾ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਕਿ ਅੱਜ ਕੱਲ੍ਹ ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਉਹ ਚੱਲ ਰਿਹਾ ਹੈ, ਕਿ ਵਾਇਰਸ ਦਾ ਜਿਹੜਾ ਕਿ ਬਹੁਤ ਹੀ ਜ਼ਿਆਦਾ ਜ਼ੋਰ ਆ, ਤੇ ਬਹੁਤ ਹੀ ਘਰਾਂ ਦੇ ਵਿੱਚ ਜਿਹੜੇ ਮਰੀਜ਼ ਬੁਖਾਰ ਦੇ ਨਾਲ ਤੇ ਖੰਘ ਦੇ ਨਾਲ ਗਲੇ ਦੀ ਪ੍ਰੋਬਲਮ ਦੇ ਨਾਲ ਕਾਫੀ ਜਿਹੜੇ ਹਾਲਾਤ ਵਿਗੜੇ ਹੋਏ ਆ। ਮਰੀਜ਼ ਆ ਜਿਹੜੇ ਕਿ ਹਸਪੀਟਲਾਂ ਤੋਂ ਜਾਣ ਤੋਂ ਵੀ ਡਰ ਲੱਗਦਾ। ਤੇ ਆਪਾਂ ਜਿਹੜਾ ਆਪਣੇ ਆਪ ਨੂੰ ਇਮਿਊਨਿਟੀ ਸਿਸਟਮ ਨੂੰ ਜਿਹੜਾ ਕਿ ਆਪਾਂ ਘਰਾਂ ਦੇ ਵਿੱਚ ਹੀ ਕਿਵੇਂ ਠੀਕ ਰੱਖ ਸਕਦੇ ਆ, ਤੇ ਘਰਾਂ ਦੇ ਵਿੱਚ ਹੀ ਆਪਾਂ ਜਿਹੜਾ ਆਪਣੇ ਆਪ ਦਾ ਇਲਾਜ ਕਰ ਸਕਦੇ ਆ, ਕਿਉਂਕਿ ਇਸ ਦੇ ਨਾਲ ਕਿ ਆਪਣੇ ਅੰਦਰ ਜਿਹੜਾ ਕਿ ਵਿਟਾਮਿਨ ਡੀ ਦੀ ਵੀ ਘਾਟ ਆ ਜਾਂਦੀ ਆ, ਕਮਜ਼ੋਰੀ ਬਹੁਤ ਮਹਿਸੂਸ ਹੋਣ ਲੱਗ ਜਾਂਦੀ ਆ, ਤੇ ਲੀਵਰ ਵੀ ਜਿਹੜਾ ਕਿ ਕਮਜ਼ੋਰ ਹੋ ਜਾਂਦਾ, ਜਿਹਦੇ ਕਰਕੇ ਆਪਣੇ ਤੋਂ ਜਿਹੜਾ ਕਿ ਬਿਮਾਰੀਆਂ ਦੇ ਨਾਲ ਆਪਾਂ ਲੜ ਨਹੀਂ ਸਕਦੇਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਇਹ ਮੈਂ ਕਾੜਾ ਕਿਵੇਂ ਬਣਾਇਆ ਤੇ ਕੀ ਮੈਂ ਉਹਦੇ ਵਿੱਚ ਜਿਹੜਾ ਸਮਾਨ ਪਾਇਆ। ਤੇ ਇਹ ਜਿਹੜਾ ਪਾਊਡਰ ਆ, ਇਹ ਮੈਂ ਪਾਊਡਰ ਤੁਹਾਨੂੰ ਬਣਾ ਕੇ ਨਹੀਂ ਦਿਖਾਉਂਗੀ, ਵੈਸੇ ਹੀ ਮੈਂ ਤੁਹਾਨੂੰ ਦੱਸੂੰਗੀ, ਤੁਸੀਂ ਧਿਆਨ ਦੇ ਨਾਲ ਸੁਣ ਲੈਣਾ, ਕਿਉਂਕਿ ਮੈਂ ਬਿਲਕੁਲ ਅੱਜ ਠੀਕ ਆ। ਤੁਸੀਂ ਮੈਨੂੰ ਆਵਾਜ਼ ਮੇਰੀ ਸੁਣ ਰਹੇ ਆ, ਪਹਿਲਾਂ ਪਿਛਲੀਆਂ ਵੀਡੀਓ ਦੇ ਵਿੱਚ ਵੀ ਤੁਸੀਂ ਮੇਰੀ ਆਵਾਜ਼ ਸੁਣਦੇ ਹੋਵੋਗੇ। ਮੈਂ ਬਹੁਤ ਨੋਰਮਲ ਜਿਹੀਆਂ ਵੀਡੀਓ ਬਣਾ ਕੇ ਪਾਈਆਂ ਸੀ, ਬਹੁਤ ਘੱਟ, ਕਿਉਂਕਿ ਮੇਰੀ ਤਬੀਅਤ ਆ ਜਿਹੜੀ ਠੀਕ ਨਹੀਂ ਸੀਗੀ। ਅੱਜ ਮੈਂ ਬਿਲਕੁਲ ਜਿਹੜਾ ਠੀਕ ਆ, ਤੇ ਤੁਹਾਡੇ ਨਾਲ ਇਹ ਵੀਡੀਓ ਜਿਹੜੀ ਬਣਾ ਕੇ ਸ਼ੇਅਰ ਕਰਨ ਲੱਗੀ ਆ। ਤੇ ਤੁਸੀਂ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਚਲੋ ਕਿਸੇ ਦਾ ਭਲਾ ਹੋ ਜਾਂਦਾ। ਤੇ ਆਪਣੇ ਆਪ ਨੂੰ ਜਿਹੜਾ ਤੁਸੀਂ ਘਰਾਂ ਦੇ ਵਿੱਚ ਸੇਫ ਰੱਖੋ, ਤੇ ਧੁੱਪ ਦੇ ਵਿੱਚ ਜਿਹੜਾ ਕਿ 10-15 ਮਿੰਟ ਆਪਣੇ ਆਪ ਨੂੰ ਤੁਸੀਂ ਧੁੱਪ ਜ਼ਰੂਰ ਲਵਾਓ, ਤੇ ਭਾਫ਼ ਜ਼ਰੂਰ ਲੈਣੀ ਆ। ਚਲੋ ਜੀ, ਇਹ ਆਪਾਂ ਜਿਹੜਾ ਕਾੜਾ ਬਣਾਉਣ ਦੇ ਲਈ ਆਪਾਂ ਇਹ ਸਮਾਨ ਲਿਆ ਏ। ਇਸ ਕਾੜੇ ਨੂੰ ਜਿਹੜਾ ਕਿ ਆਪਾਂ ਇੱਕ ਦਿਨ ਬਣਾ ਕੇ ਰੱਖ ਲੈਣਾ, ਤੇ 2 ਦਿਨ ਜਿਹੜਾ ਆਪਾਂ ਕੱਢ ਸਕਦੇ ਆ। ਇਹ ਇੱਕ ਪੀਸ ਆਪਾਂ ਦਾਲਚੀਨੀ ਦਾ ਲਿਆ ਛੋਟਾ ਜਿਹਾ, ਤੇ 2 ਚੁਟਕੀਆਂ ਆਪਾਂ ਜਿਹੜੀਆਂ ਹਲਦੀ ਦੀਆਂ ਲੈ ਲਈਆਂ, ਤੇ 5-6 ਪੱਤੇ ਆਪਾਂ ਤੁਲਸੀ ਦੇ ਲੈ ਲਏ, ਇਹ ਕਾਲੀ ਤੁਲਸੀ ਆ। ਤੇ ਅੱਧਾ ਹੀ ਚਮਚ ਜਿਹੜਾ ਆਪਾਂ ਧਨੀਆ ਲੈ ਲਿਆ ਸਾਬਤ, ਤੇ ਅੱਧਾ ਚਮਚ ਆਪਾਂ ਸੌਂਫ ਲੈ ਲਈ, ਤੇ ਥੋੜਾ ਜਿਹਾ ਆਪਾਂ ਅੱਧੇ ਚਮਚੇ ਤੋਂ ਘੱਟ ਹੀ ਆਪਾਂ ਅਜਵਾਇਣ ਲਈ ਆ, ਤੇ 8-7 ਮਿਰਚਾਂ ਲੈ ਲਈਆਂ ਕਾਲੀਆਂ, ਤੇ 4 ਲੌਂਗ ਲੈ ਲਏ। ਤੇ ਇਹ ਸੁੰਡ ਆ, ਜਿਵੇਂ ਕਿ ਸੁੱਕੀ ਅਦਰਕ ਕਹਿ ਦਿੰਦੇ ਆ, ਜੇ ਅਦਰਕ ਹੈਗਾ ਤਾਂ ਅਦਰਕ ਲੈ ਲਓ, ਜੇਕਰ ਇਹ ਆਪਾਂ ਜਿਹੜੀ ਜਿਹੜੇ ਸੁੰਡ ਮਿਲ ਜਾਂਦੀ ਪੰਸਾਰੀ ਦੀ ਦੁਕਾਨ ਤੋਂ ਉਹ ਲਿਆ ਹੈਗਾ। ਤੇ ਇੱਧਰ ਆਪਾਂ ਪੁਦੀਨੇ ਦੇ ਪੱਤੇ ਲਏ ਆ, 10-12 ਪੱਤੇ ਲੈ ਲਏ ਆਪਾਂ ਪੁਦੀਨੇ ਦੇ। ਤੇ ਇਹਦਾ ਆਪਾਂ ਜਿਹੜਾ ਕਾੜਾ ਬਣਾ ਕੇ ਤਿਆਰ ਕਰਨਾ, ਇਹ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਾੜੇ ਨੂੰ ਕਿਵੇਂ ਬਣਾਉਣਾ ਹੈ। ਜਲਦਬਾਜ਼ੀ ਨਹੀਂ ਕਰਨੀ ਕਾੜਾ ਬਣਾਉਣ ਲੱਗਿਆ, ਤੇ ਪਾਣੀ ਕਿੰਨਾ ਲੈਣਾ ਤੇ ਉਹਨੂੰ ਕਿੰਨਾ ਟਾਈਮ ਪਕਾਉਣਾ ਇਹ ਆਪਾਂ ਤੁਹਾਨੂੰ ਦੱਸਾਂਗੇ। ਤੇ ਇਹਦੇ ਵਿੱਚ ਜਿਹੜਾ ਮੈਂ ਹੋਰ ਵੀ ਜਿਹੜਾ ਸਮਾਨ ਪਾਉਂਗੀ ਉਹ ਮੈਂ ਬਾਅਦ ਵਿੱਚ ਪਾਉਂਗੀ। ਇਹ ਆਪਾਂ 2 ਕੱਪ ਪਾਣੀ ਦੇ ਲੈ ਲਏ, ਤੁਸੀਂ 3 ਕੱਪ ਪਾਣੀ ਦੇ ਲੈ ਲਓ, 4 ਕੱਪ ਪਾਣੀ ਦੇ ਲੈ ਲਓ, ਤੇ ਮੈਂ 2 ਕੱਪ ਪਾਣੀ ਦੇ ਲਵਾਂਗੀ। ਤੇ ਇਹਨੂੰ ਆਪਾਂ ਗੈਸ ਉੱਪਰ ਰੱਖ ਦੇਵਾਂਗੇ ਗਰਮ ਹੋਣ ਲਈ ਪਾਣੀ ਨੂੰ। ਇਹ ਕੋਈ ਔਖਾ ਕੰਮ ਨਹੀਂ ਹੈਗਾ, ਆਪਣੇ ਘਰਾਂ ਦੇ ਵਿੱਚ ਜਿਹੜਾ ਰਸੋਈਆਂ ਦੇ ਵਿੱਚ ਸਾਰਾ ਹੀ ਸਮਾਨ ਈਜ਼ੀ ਮਿਲ ਜਾਂਦਾ ਹੈ। ਤੇ ਪਾਣੀ ਜਿਹੜਾ ਹੈ ਆਪਣਾ ਗਰਮ ਹੋ ਗਿਆ, ਤੇ ਹੁਣ ਆਪਾਂ ਜਿਹੜਾ ਸਮਾਨ ਲਿਆ ਹੈ ਤੇ ਇਹਦੇ ਵਿੱਚ ਜਿਹੜਾ ਸਮਾਨ ਪਾ ਦੇਵਾਂਗੇ। ਇਹ ਤੁਲਸੀ ਦੇ ਪੱਤੇ ਹੋ ਗਏ, 2 ਚੁਟਕੀ ਜਿਹੜੀ ਆਪਾਂ ਹਲਦੀ ਲੈ ਲਈ, ਹਲਦੀ ਤੁਸੀਂ ਵੱਧ ਮਾਤਰਾ 'ਚ ਵੀ ਲੈ ਸਕਦੇ ਆ, ਪੁਦੀਨੇ ਦੇ ਪੱਤੇ, ਕਾਲੀ ਮਿਰਚ, ਲੌਂਗ, ਤੇ ਸੌਂਫ, ਅਜਵਾਇਣ ਆ ਜਿਹੜੀ ਬੁਖਾਰ ਨੂੰ ਰੋਕਦੀ ਆ, ਤੇ ਜਿਹੜਾ ਪੁਦੀਨਾ ਹੈ ਤੇ ਸੌਂਫ ਆ, ਤੇ ਇਹ ਜਿਹੜੇ ਆਪਣਾ ਲੀਵਰ ਦੀ ਭੁੱਖ, ਜਿਹੜੀ ਲੀਵਰ ਨੂੰ ਠੀਕ ਰੱਖਣਾ ਤੇ ਭੁੱਖ ਨੂੰ ਵਧਾਉਣਾ ਹੈ। ਤੇ ਇਸ ਨੂੰ ਜਿਹੜਾ ਢੱਕ ਕੇ ਪਕਾਉਣਾ, ਢੱਕ ਕੇ ਕਿੰਨਾ ਟਾਈਮ ਪਕਾਉਣਾ, ਅੱਧੇ ਤੋਂ ਪੌਣਾ ਘੰਟਾ ਲੱਗ ਜਾਵੇ, ਲੋ ਮੀਡੀਅਮ ਤੇ ਰੱਖ ਕੇ। ਜਲਦਬਾਜ਼ੀ ਨਹੀਂ ਕਰਨੀ, ਹਾਈ ਫਲੇਮ ਤੇ ਨਹੀਂ ਪਕਾਉਣਾ। ਤੇ ਇਸ ਨੂੰ ਜਿਹੜਾ ਕਿ ਸਗਲੇ ਨੂੰ ਢੱਕ ਦੇਣਾ ਹੈ ਢੱਕਣ ਦੇ ਨਾਲ, ਨੰਗਾ ਨਹੀਂ ਪਕਾਉਣਾ, ਤਾਂ ਕਿ ਜਿਹੜਾ ਜਿੰਨਾ ਵੀ ਆਪਾਂ ਸਮਾਨ ਪਾਇਆ ਇਹਦਾ ਪੂਰਾ ਅਸਰ ਆ ਜਿਹੜਾ ਵਿੱਚ ਰਵੇ। ਇਹਨੂੰ ਆਪਾਂ ਇੱਕ ਦਵਾਈ ਦੇ ਰੂਪ ਵਿੱਚ ਪਕਾਉਣਾ, ਓਨੀ ਦੇਰ ਪਕਾਉਣਾ। 2 ਕੱਪ ਆਪਾਂ ਪਾਣੀ ਦੇ ਲਏ ਆ, ਅੱਧਾ ਕੱਪ ਜਿਹੜਾ ਇਹ ਆਪਣਾ ਪਾਣੀ ਦਾ ਰਿੱਝ ਕੇ ਰਹਿ ਜਾਵੇ,
ਇੰਨਾ ਆਪਾਂ ਪਕਾਉਣਾ, ਜਿਵੇਂ 1.5 ਕੱਪ ਪਾਣੀ ਦਾ ਜਿਹੜਾ ਆਪਣਾ ਖਤਮ ਹੋ ਜੇ ਤੇ ਅੱਧਾ ਕੱਪ ਰਹਿ ਜਾਵੇ। ਆ ਦੇਖੋ, ਗੈਸ ਨੂੰ ਜਿਹੜਾ ਹਾਈ ਫਲੇਮ ਨਹੀਂ ਕਰਨਾਗਾ, ਬਸ ਇਹਨੂੰ ਜਿਹੜਾ ਸੇਕ ਨੂੰ ਘੱਟ ਕਰ ਦਿਓ ਵੀ ਹੌਲੀ ਹੌਲੀ ਵਿੱਚ ਹੀ ਜਿਹੜਾ ਆਪਾਂ ਸਮਾਨ ਪਾਇਆ ਉਹਦਾ ਅਸਰ ਪੂਰੀ ਤਰ੍ਹਾਂ ਜਿਹੜਾ ਵਿੱਚ ਹੀ ਕੱਢ ਜਾਵੇ ਤੇ ਇਹਨੂੰ ਢੱਕ ਦੇਣਾ। ਤੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਕਿ ਵੀ ਇਹਦੇ ਵਿੱਚ ਆਪਾਂ ਹੋਰ ਸਮਾਨ ਆ ਜਿਹੜਾ ਮੈਂ ਪਹਿਲਾਂ ਪਾਉਣਾ ਸੀ, ਦਿਖਾਉਣਾ ਸੀ, ਉਹ ਮੈਂ ਭੁੱਲ ਗਈ ਸੀਗੀ ਤੇ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਤੇ ਤੁਸੀਂ ਧਿਆਨ ਦੇ ਨਾਲ ਦੇਖਿਓ। ਇਹ ਜਿਵੇਂ ਆਪਾਂ ਇੱਕ ਲੈ ਲਈ ਵੱਡੀ ਇਲਾਇਚੀ, ਛੋਟੀ ਇਲਾਇਚੀ ਤੇ ਮਲੱਠੀ ਤੇ 2 ਤੇਜ਼ ਪੱਤੇ। ਇਸ ਨੂੰ ਵੀ ਜਿਹੜਾ ਆਪਾਂ ਹੁਣ ਪਾਣੀ ਹੈ ਜਿਹੜਾ ਆਪਣਾ ਕਾਫੀ ਅੱਗੇ ਨਾਲੋਂ ਪੱਕ ਚੁੱਕਿਆ, ਅੱਧਾ ਰਹਿ ਗਿਆ ਤੇ ਇਸ ਨੂੰ ਆਪਾਂ ਹੁਣ 10-15 ਮਿੰਟ ਆ ਜਿਹੜਾ ਇਹ ਵਿੱਚ ਪਕਾ ਲਵਾਂਗੇ। ਪਰ ਮੈਂ ਜਿਹੜਾ ਬਾਅਦ ਵਿੱਚ ਪਾਇਆ, ਪਰ ਤੁਸੀਂ ਨਾਲ ਜ਼ਰੂਰ ਪਾ ਦਿਆ ਜੋ ਜੇ ਤੁਹਾਡੇ ਕੋਲ ਇਹ ਸਾਰਾ ਸਮਾਨ ਹੈਗਾ ਤਾਂ। ਜੇ ਕੋਈ ਇੱਕ ਅੱਧੀ ਵਿੱਚੋਂ ਚੀਜ਼ ਸਕਿਪ ਵੀ ਹੋ ਜੂਗੀ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਕਈ ਵਾਰੀ ਚਲੋ ਸਾਰਾ ਕੁਝ ਘਰ ਦੇ ਵਿੱਚ ਨਹੀਂ ਵੀ ਹੁੰਦਾਗਾ। ਲਓ ਜੀ, ਇਸ ਨੂੰ ਜਿਹੜਾ ਕਿ ਮੈਂ ਅੱਧਾ ਘੰਟਾ ਪਕਾ ਲਿਆ। ਆ ਦੇਖੋ, ਅੱਧੇ ਘੰਟੇ ਦੇ ਹੁਣੇ ਆਪਣਾ ਅੱਧਾ ਕੱਪ ਪਾਣੀ ਦਾ ਰਹਿ ਗਿਆ ਤੇ ਗੈਸ ਆ ਜਿਹੜਾ ਹੁਣ ਆਪਾਂ ਬੰਦ ਕਰ ਦਿਆਂਗੇ ਤੇ ਇਸ ਨੂੰ ਇੱਕ ਆਪਾਂ ਕੱਪ ਦੇ ਵਿੱਚ ਜਿਹੜਾ ਪੁਣ ਲਵਾਂਗੇ। ਤੇ ਇਹਨੂੰ ਲੈਣਾ ਕਿੰਨਾ, ਇਹਨੂੰ ਸਾਰਾ ਨਹੀਂ ਪੀਣਾਗਾ, ਇੱਕੇ ਵਾਰ 'ਚ ਨਹੀਂ ਪੀਣਾਗਾ। ਇਸ ਨੂੰ ਆਪਾਂ ਜਿਹੜਾ ਬਣਾ ਕੇ ਰੱਖ ਲੈਣਾ, 2 ਦਿਨ ਲਈ ਆਪਾਂ ਜਿਹੜਾ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਫਰਿੱਜ ਵਿੱਚ ਨਹੀਂ ਰੱਖਣਾਗਾ। ਜਾਂ ਤਾਂ ਤੁਸੀਂ ਉੱਦਾਂ ਹੀ ਕਿਚਨ ਦੇ ਵਿੱਚ ਰੱਖ ਦਿਓ, ਰੂਮ ਦੇ ਵਿੱਚ ਰੱਖ ਲਓ, ਇਹਨੂੰ ਢੱਕ ਕੇ ਰੱਖ ਲਓ। ਇੱਕ ਦਵਾਈ ਦੇ ਰੂਪ ਵਿੱਚ ਹੀ ਲੈਣਾ ਇਹਨੂੰ ਆਪਾਂ। ਜਿੰਨਾ ਬਣਾ ਕੇ ਤੁਹਾਨੂੰ ਦਿਖਾਇਆ ਤੁਸੀਂ ਇੰਨਾ ਨਹੀਂ ਪੀਣਾਗਾ, ਸਿਰਫ ਇਹਦੇ 2 ਚਮਚ ਹੀ ਪੀਣੇ ਆ। ਜਿਸ ਤਰ੍ਹਾਂ ਆਪਾਂ ਦਵਾਈ ਲੈਂਦੇ ਹੁੰਦੇ ਆ, ਕੋਈ ਵੀ ਆਪਾਂ 2 ਚਮਚ ਦੱਸਦੇ ਹੁੰਦੇ ਆ, ਉਸੇ ਤਰ੍ਹਾਂ ਹੀ ਜਿਹੜਾ ਆਪਾਂ ਇਹਨੂੰ 2 ਚਮਚ ਲੈਣੇ ਆ। ਮੈਂ ਜਿਹੜਾ ਇਸ ਦੇ 2 ਚਮਚ ਲੈਂਦੀ ਹੁੰਦੀ ਸੀ ਪਾਣੀ 'ਚ ਪਾ ਕੇ। ਮੈਂ ਹੁਣ ਤੁਹਾਨੂੰ ਦਿਖਾਉਣੀ ਆ। ਹਾਂਜੀ, ਜੇਕਰ ਤੁਸੀਂ ਸ਼ੂਗਰ ਦੇ ਮਰੀਜ਼ ਨਹੀਂ, ਫਿਰ ਤੁਸੀਂ ਜਿਹੜਾ ਇਹਦੇ ਵਿੱਚ ਸ਼ਹਿਦ ਪਾ ਸਕਦੇ ਆ। ਜੇ ਹੈ ਤਾਂ ਫਿਰ ਸ਼ਹਿਦ ਨੂੰ ਜਿਹੜਾ ਸਕਿਪ ਕਰ ਦਿਓ। ਜਾਂ ਤੁਸੀਂ ਕਾੜਾ ਬਣਾਉਂਦੇ ਸਮੇਂ ਇਹਦੇ ਵਿੱਚ ਗੁੜ ਵੀ ਪਾ ਸਕਦੇ ਆ। ਥੋੜ੍ਹਾ ਜਿਹਾ ਪੀਸ ਜਿਹੜਾ ਛੋਟਾ ਜਿਹਾ ਟੁਕੜਾ ਗੁੜ ਦਾ ਪਾ ਲਓ। ਤੇ ਗੁੜ ਵੀ ਜਿਹੜਾ ਕਿ ਬਹੁਤ ਵਧੀਆ, ਬਹੁਤ ਹੀ ਗੁਣਕਾਰੀ ਆ ਖੰਘ ਦੇ ਲਈ ਵੀ, ਬੁਖਾਰ ਦੇ ਲਈ। ਤੇ ਜੇ ਤੁਹਾਨੂੰ ਲੱਗਦਾ ਵੀ ਸ਼ਹਿਦ ਨਹੀਂ ਪਾਉਣਾ ਚਾਹੀਦਾ ਤੇ ਨਾ ਪਾਓ। ਤੇ ਜੇ ਵੀ ਪੀਣ ਦੇ ਵਿੱਚ ਤੁਹਾਨੂੰ ਮੁਸ਼ਕਲ ਆਉਂਦੀ ਹੈ ਤਾਂ ਸ਼ਹਿਦ ਤੁਸੀਂ ਪਾ ਸਕਦੇ ਆ। ਵੈਸੇ ਇਹ ਪੀਣ ਦੇ ਵਿੱਚ ਟੇਸਟੀ ਆ, ਇੰਨਾ ਕੋਈ ਕੌੜਾ ਨਹੀਂ ਹੁੰਦਾਗਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ, ਇਹਦੇ 2 ਚਮਚ ਲੈ ਲੈਣੇ ਆ। ਇਹਨੂੰ ਤੁਸੀਂ ਇਸ ਤਰ੍ਹਾਂ ਕਿਸੇ ਵੀ ਕੋਈ ਸ਼ੀਸ਼ੀ ਜਾਂ ਕੋਈ ਭਾਂਡੇ ਦੇ ਵਿੱਚ ਰੱਖ ਲਓ ਪੁਣ ਕੇ, ਤੇ ਫਰਿੱਜ ਵਿੱਚ ਨਹੀਂ ਰੱਖਣਾਗਾ। ਆ ਦੇਖੋ, ਮੈਂ ਤੁਹਾਨੂੰ 2 ਚਮਚ ਇਸ ਤਰ੍ਹਾਂ ਲੈ ਲੈਣਾ ਤੇ ਇਹਦੇ ਵਿੱਚ ਪਾਣੀ ਕਿੰਨਾ ਪਾਉਣਾ ਉਹ ਮੈਂ ਤੁਹਾਨੂੰ ਪਾ ਕੇ ਦਿਖਾਉਣੀ ਆ। ਪਾਣੀ ਜਿੰਨਾ ਤੁਸੀਂ ਪੀ ਸਕਦੇ ਆ ਓਨਾ ਪਾ ਲਓ। ਪਾਣੀ ਜਿਹੜਾ ਠੰਡਾ ਨਹੀਂ ਲੈਣਾ, ਨੋਰਮਲ ਪਾਣੀ ਲੈਣਾ। ਹੋ ਸਕੇ ਤਾਂ ਹਲਕਾ ਕੋਸਾ ਜਿਹਾ ਕਰ ਲਓ, ਗਰਮ ਕਰ ਲਓ। ਲਓ ਜੀ, ਅੱਧਾ ਗਲਾਸ ਜਿਹੜਾ ਹੈ ਆਪਣਾ ਹੋ ਗਿਆ। ਜੇ ਤੁਸੀਂ ਜ਼ਿਆਦਾ ਪੀ ਸਕਦੇ ਤਾਂ ਪਾਣੀ ਵੱਧ ਪਾ ਲਓ। ਜੇ ਕਈ ਵਾਰੀ ਪਾਣੀ ਹੈ ਜਿਹੜਾ ਆਪਣੇ ਤੋਂ ਜ਼ਿਆਦਾ ਨਹੀਂ ਪੀਤਾ ਜਾਂਦਾ ਤਾਂ ਘੱਟ ਪਾ ਲਓ। ਜਿੰਨਾ ਕਿ ਮੈਂ ਤੁਹਾਨੂੰ ਦਿਖਾਇਆ ਤੁਸੀਂ ਇੰਨਾ ਪਾ ਲਓ, ਕਿਉਂਕਿ ਇੰਨਾ ਈਜ਼ੀ ਪੀਤਾ ਜਾਂਦਾ, ਸੌਖਾ ਪੀਤਾ ਜਾਂਦਾ। ਇਸ ਨੂੰ ਜਿਹੜਾ ਕਿ ਕੋਈ ਵੀ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਸ ਕਾੜੇ ਨੂੰ ਜਿਹੜਾ ਪੀ ਸਕਦੇ ਆ, ਇਸ ਦਵਾਈ ਨੂੰ ਜਿਹੜਾ ਪੀ ਸਕਦੇ ਆ। ਇਹਦੇ ਨਾਲ ਆ ਕਿ ਜਿਹੜਾ ਆਪਣਾ ਲੀਵਰ ਵੀ ਬਿਲਕੁਲ ਠੀਕ ਰਹੂਗਾ ਤੇ ਬੁਖਾਰ ਵੀ ਆ ਜਿਹੜਾ ਆਪਣਾ ਜਿਹੜਾ ਜਵੈਣ ਆ ਵਿੱਚ ਆਪਣੀ ਪਾਈ ਹੋਈ ਆ, ਉਹਨੇ ਜਿਹੜਾ ਬੁਖਾਰ ਨਹੀਂ ਹੋਣ ਦੇਣਾਗਾ। ਇਹ ਆਪਾਂ ਲੈ ਲਿਆ 1 ਚਮਚ ਸ਼ਹਿਦ। ਇਹ ਜਿਹੜਾ ਪਾਊਡਰ ਆ ਪਹਿਲਾਂ ਬਣਾ ਕੇ ਰੱਖਿਆ ਹੋਇਆ। ਇਹ ਪਾਊਡਰ ਦੇ ਵਿੱਚ ਆਪਾਂ ਕੀ ਪਾਇਆ, ਇਹਦੇ ਵਿੱਚ ਕਾਲੀ ਮਿਰਚ, ਲੌਂਗ, ਦਾਲਚੀਨੀ, ਮਲੱਠੀ, ਸੌਂਫ, ਅਜਵਾਇਨ, ਤੇਜ਼ ਪੱਤਾ, ਇਹ ਜਿਹੜੀਆਂ ਆਪਾਂ ਇਹਦੇ ਵਿੱਚ ਪਾਊਡਰ ਦੇ ਵਿੱਚ ਪਾਈਆਂ ਹੋਈਆਂ। ਇਹ ਪਾਊਡਰ ਹਲਕਾ ਜਿਹਾ ਸੇਕ ਲਵਾ ਕੇ ਮਿਕਸੀ ਦੇ ਵਿੱਚ ਜਿਹੜਾ ਇਹਨੂੰ ਗ੍ਰਾਈਂਡ ਕਰਕੇ ਪਾਊਡਰ ਬਣਾ ਲਿਆ ਤੇ ਇੱਕ ਡੱਬੀ ਦੇ ਵਿੱਚ ਰੱਖ ਲਿਆ। ਤੇ ਇਸ ਨੂੰ 1 ਚਮਚ ਸ਼ਹਿਦ ਲੈ ਕੇ ਬੱਚਿਆਂ ਨੂੰ ਵੀ ਦੇ ਸਕਦੇ ਆ, ਬਜ਼ੁਰਗਾਂ ਨੂੰ ਵੀ ਦੇ ਸਕਦੇ। ਬੱਚਿਆਂ ਨੂੰ ਜਿਹੜਾ ਕਿ ਚਟਾ ਦਿਓ ਥੋੜ੍ਹਾ ਜਿਹਾ, 2 ਤੋਂ 3 ਟਾਈਮ ਜਿਹੜਾ ਦਿਨ ਵਿੱਚ ਚਟਾ ਦਿਓ ਤੇ ਉਹਨਾਂ ਨੂੰ ਜਿਹੜੀ ਗਲੇ ਦੀ ਪ੍ਰੋਬਲਮ ਆ ਜਾਂ ਖੰਘ ਦੀ ਪ੍ਰੋਬਲਮ ਆ ਬਿਲਕੁਲ ਜਿਹੜੀ ਠੀਕ ਹੋ ਜੂਗੀ। ਇਸ ਤਰ੍ਹਾਂ ਜਿਹੜਾ ਇਹਨੂੰ ਬਣਾ ਲੈਣਾ, ਇੱਕ ਚਮਨਪਲਾਸ ਦੀ ਤਰ੍ਹਾਂ ਜਿਹੜਾ ਇਹਨੂੰ ਬਣਾ ਲੈਣਾ। ਆ ਦੇਖੋ, ਜੇ ਵੱਡੇ ਆ ਤਾਂ 1 ਚਮਚ ਲੈ ਲਓ, ਜੇ ਬੱਚਿਆਂ ਨੂੰ ਤਾਂ ਉਹਨਾਂ ਨੂੰ ਜਿਹੜਾ ਕਿ ਅੱਧੇ ਚਮਚੇ ਤੋਂ ਵੀ ਘੱਟ ਲਿਓ, ਤੀਜਾ ਹਿੱਸਾ ਜਿਵੇਂ ਕਿ ਕਹਿ ਲਓ ਉਸ ਹਿਸਾਬ ਦੇ ਨਾਲ ਦੇ ਦਿਓ। ਜਿਹੜਾ ਆਪਾਂ ਕਾੜਾ ਬਣਾਇਆ ਇਹਨੂੰ 3 ਟਾਈਮ ਪੀਣਾ ਹੈ, 2-2 ਚਮਚ 3 ਟਾਈਮ ਪੀਣਾ, ਸੁਬਾਹ, ਦੁਪਹਿਰੇ, ਸ਼ਾਮ, ਖਾਣਾ ਖਾਣ ਤੋਂ ਬਾਅਦ ਲੈ ਲਵੋ। ਉਹਦੇ ਨਾਲ ਕਿ ਜਿਹੜਾ ਲੀਵਰ ਬਿਲਕੁਲ ਠੀਕ ਰਹੂਗਾ, ਬੁਖਾਰ ਆ ਜਿਹੜਾ ਬਿਲਕੁਲ ਵੀ ਨਹੀਂ ਹੋਊਗਾ ਤੇ ਖੰਘ ਨੂੰ ਵੀ ਜਿਹੜਾ ਆਰਾਮ ਮਿਲੂਗਾ। ਤੇ ਵਿਟਾਮਿਨ ਡੀ ਦੀ ਜਿਹੜੀ ਤੁਸੀਂ ਕਮੀ ਨੂੰ ਪੂਰਾ ਕਿਵੇਂ ਕਰਨਾ, ਜਾਂ ਤਾਂ ਵਿਟਾਮਿਨ ਡੀ ਦੇ ਮੈਡੀਸਨ ਲਿਆ ਕੇ ਰੱਖ ਲਓ, ਉਹਦੇ ਨਾਲ ਵੀ ਹੋ ਜਾਂਦਾ, ਜਾਂ ਧੁੱਪ ਦੇ ਵਿੱਚੋਂ ਵੀ ਮਿਲ ਜਾਂਦੀ ਆ। ਧੁੱਪ ਨੂੰ ਜਿਹੜਾ ਕਿ ਤੁਸੀਂ 10-15 ਮਿੰਟ ਸਵੇਰੇ ਜਿਹੜਾ ਧੁੱਪ ਦੇ ਵਿੱਚ ਜ਼ਰੂਰ ਬੈਠੋ
ਤੇ ਜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਆਕਸੀਜਨ ਦੀ ਆ ਜਾਂ ਸਾਹ ਨਹੀਂ ਆ ਰਿਹਾ ਤੇ ਫਿਰ ਤੁਸੀਂ ਗਰਮ ਪਾਣੀ ਲੈ ਕੇ ਉਹਦੇ ਵਿੱਚ ਥੋੜੀ ਜਿਹੀ ਵਿਕਸ ਪਾ ਕੇ ਉੱਪਰ ਆਪਣੇ ਤੌਲੀਆ ਲੈ ਕੇ ਤੇ ਭਾਫ ਲੈ ਲਓ। ਉਹਦੇ ਨਾਲ ਜਿਹੜਾ ਤੁਹਾਨੂੰ ਸਾਹ ਦੇ ਵਿੱਚ ਆਸਾਨੀ ਆਊਗੀ ਤੇ ਅੰਦਰਲੇ ਜਿਹੜੇ ਆਪਣੇ ਫੇਫੜੇ ਹੁੰਦੇ ਆ ਉਹਦੇ ਨਾਲ ਖੁੱਲ੍ਹ ਜਾਂਦੇ ਆ, ਸਾਹ ਆਉਣਾ ਸੌਖਾ ਹੋ ਜਾਂਦਾ। ਹਾਂਜੀ, ਮੇਰੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਮਿਲਾਂਗੇ।